ਸੀਰੀਆ ਦੇ ਕੋਲ ਇੱਕ ਛੋਟੇ ਜਿਹੇ ਦੇਸ਼ ਵਿੱਚ ਇਨਸਾਨੀ ਇਤਿਹਾਸ ਦਾ ਸਭ ਤੋਂ ਵੱਡਾ ਫਰਾਡ ਕੀਤਾ ਗਿਆ ਹੈ। ਲੈਬਨਾਨ, ਜਿਸ ਨੂੰ ਮਿਡਲ ਈਸਟ ਦਾ ਸਵਿਟਜ਼ਰਲੈਂਡ ਵੀ ਕਿਹਾ ਜਾਂਦਾ ਸੀ, ਅੱਜ ਪੂਰੀ ਤਰ੍ਹਾਂ ਬਰਬਾਦ ਹੋ ਚੁੱਕਾ ਹੈ। ਅੱਜ ਲੈਬਨਾਨ ਦੀ 80% ਪਾਪੂਲੇਸ਼ਨ ਗਰੀਬੀ ਲਾਈਨ ਤੋਂ ਹੇਠਾਂ ਹੈ। ਹਰ 10 ਵਿੱਚੋਂ 8 ਲੈਬਨਾਨੀ ਬੇਰੁਜ਼ਗਾਰ ਹਨ। ਪਿਛਲੇ 150 ਸਾਲਾਂ ਵਿੱਚ ਕਿਸੇ ਦੇਸ਼ ਵਿੱਚ ਇਸ ਤਰ੍ਹਾਂ ਦੇ ਕ੍ਰਾਈਸਿਸ ਦੇਖਣ ਨੂੰ ਨਹੀਂ ਮਿਲੇ ਜਿਸ ਤਰ੍ਹਾਂ ਦੇ ਲੈਬਨਾਨ ਵਿੱਚ ਦੇਖਣ ਨੂੰ ਮਿਲੇ ਹਨ। ਲੋਕਾਂ ਦੇ ਕੋਲ ਰੋਟੀ ਖਾਣ ਲਈ ਪੈਸੇ ਨਹੀਂ ਹਨ। ਲੱਖਾਂ ਲੋਕ ਗਵਰਨਮੈਂਟ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਹਨ। ਸਕੂਲ, ਹਸਪੀਟਲ, ਬੈਂਕ, ਸਾਰੇ ਇੰਸਟੀਟਿਊਸ਼ਨ ਤਬਾਹ ਹੋ ਚੁੱਕੇ ਹਨ। ਗਵਰਨਮੈਂਟ ਦੇ ਕੋਲ ਸਰਕਾਰੀ ਟੀਚਰ ਤੇ ਡਾਕਟਰਾਂ ਨੂੰ ਸੈਲਰੀ ਦੇਣ ਲਈ ਪੈਸੇ ਨਹੀਂ ਹਨ। ਲੈਬਨਾਨ ਦੀ ਕਹਾਣੀ ਹੈ ਧੋਖੇ ਦੀ ਕਹਾਣੀ, ਕਰਪਸ਼ਨ ਦੀ ਕਹਾਣੀ, ਦੇਸ਼ ਦੇ ਰਾਜਨੇਤਾਵਾਂ ਵੱਲੋਂ ਕੀਤੀ ਗਈ ਗਦਾਰੀ ਦੀ ਕਹਾਣੀ। ਲੈਬਨਾਨ ਦੇ ਲੋਕਾਂ ਨੂੰ ਜ਼ਿਆਦਾ ਵਿਆਜ ਦੇ ਕੇ ਪੈਸੇ ਡਬਲ ਕਰਨ ਦੇ ਲਾਲਚ ਵਿੱਚ ਲਿਆ ਕੇ ਕੁਝ ਲੋਕਾਂ ਵੱਲੋਂ ਪੂਰੇ ਦੇਸ਼ ਨੂੰ ਬਰਬਾਦ ਕਰ ਦਿੱਤਾ ਗਿਆ ਹੈ। ਇਸ ਕਹਾਣੀ ਵਿੱਚ ਸਾਡੇ ਲਈ ਸਿੱਖਣ ਲਈ ਬਹੁਤ ਕੁਝ ਹੈ, ਕਿਉਂਕਿ ਕੁਝ ਇਸ ਤਰ੍ਹਾਂ ਦੀ ਸਟੋਰੀ ਸਾਡੇ ਦੇਸ਼ ਵਿੱਚ ਦੁਹਰਾਈ ਜਾ ਰਹੀ ਹੈ, ਜਿਵੇਂ ਕਿ ਪਰਲ ਅਤੇ ਚਿਟਫੰਡ ਵਰਗੀਆਂ ਕੰਪਨੀਆਂ ਵੱਲੋਂ ਸਾਡੇ ਦੇਸ਼ ਦੇ ਭੋਲੇ ਭਾਲੇ ਕਰੋੜਾਂ ਲੋਕਾਂ ਨੂੰ ਜ਼ਿਆਦਾ ਵਿਆਜ ਦੇ ਕੇ ਪੈਸੇ ਡਬਲ ਕਰਨ ਦੇ ਲਾਲਚ ਵਿੱਚ ਲਿਆ ਕੇ ਉਹਨਾਂ ਦਾ ਅਰਬਾਂ ਰੁਪਇਆ ਲੁੱਟ ਲਿਆ ਗਿਆ ਹੈ। ਪਰ ਸਾਡੇ ਦੇਸ਼ ਦੀ ਸਰਕਾਰ ਕੁਝ ਨਹੀਂ ਕਰ ਰਹੀ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਕੁਝ ਸਾਲ ਪਹਿਲਾਂ ਹੀ ਲੈਬਨਾਨ ਦੀ GDP ਪੂਰੇ ਮਿਡਲ ਈਸਟ ਵਿੱਚ ਸਭ ਤੋਂ ਜ਼ਿਆਦਾ ਸੀ। ਲੈਬਨਾਨ ਆਪਣੇ ਟੂਰਿਜ਼ਮ ਅਤੇ ਬੈਂਕਿੰਗ ਸੈਕਟਰ ਕਾਰਨ ਪੂਰੀ ਦੁਨੀਆ ਵਿੱਚ ਮਸ਼ਹੂਰ ਸੀ, ਪਰ ਫਿਰ ਕੁਝ ਇਸ ਤਰ੍ਹਾਂ ਦਾ ਹੋਇਆ ਕਿ ਲਿਟਰਲੀ ਕੁਝ ਮਹੀਨਿਆਂ ਵਿੱਚ ਹੀ ਸਭ ਕੁਝ ਬਰਬਾਦ ਹੋ ਗਿਆ। ਸਭ ਤੋਂ ਦੁੱਖ ਵਾਲੀ ਗੱਲ ਇਹ ਹੈ ਕਿ ਲੈਬਨਾਨ ਨੂੰ ਇਹਨਾਂ ਹਾਲਾਤਾਂ ਵਿੱਚ ਪਹੁੰਚਾਉਣ ਵਾਲੇ ਉਸਦੇ ਆਪਣੇ ਹੀ ਸਨ, ਜੋ ਅੱਜ ਵੀ ਫੁੱਲ ਪ੍ਰੋਡਕਸ਼ਨ ਵਿੱਚ ਲਗਜ਼ਰੀ ਜ਼ਿੰਦਗੀ ਜੀ ਰਹੇ ਹਨ। ਕਹਾਣੀ ਸ਼ੁਰੂ ਹੁੰਦੀ ਹੈ 1975 ਵਿੱਚ, ਜਦੋਂ ਲੈਬਨਾਨ ਵਿੱਚ ਸਿਵਲ ਵਾਰ ਲੱਗੀ ਹੋਈ ਸੀ। ਲੈਬਨਾਨ ਵਿੱਚ ਸਿਵਲ ਵਾਰ ਵੱਖ-ਵੱਖ ਧਰਮਾਂ ਦੇ ਗਰੁੱਪਾਂ ਵਿਚਕਾਰ ਲੱਗੀ ਹੋਈ ਸੀ, ਜਿਸ ਨੂੰ ਕਰਵਾਉਣ ਲਈ ਲੈਬਨਾਨ ਦੇ ਰਾਜਨੇਤਾ ਜ਼ਿੰਮੇਵਾਰ ਸਨ। ਇਸ ਦੇ ਨਾਲ ਹੀ ਹਰ ਧਰਮ ਦੇ ਗਰੁੱਪਾਂ ਨੂੰ ਫੋਰਨ ਕੰਟਰੀ ਸਪੋਰਟ ਕਰ ਰਹੀ ਸੀ। ਕਿਸੇ ਨੂੰ ਈਰਾਨ, ਕਿਸੇ ਨੂੰ ਸੀਰੀਆ ਅਤੇ ਕਿਸੇ ਨੂੰ ਇਜ਼ਰਾਈਲ ਸਪੋਰਟ ਕਰ ਰਹੇ ਸਨ। 15 ਸਾਲ ਚੱਲੀ ਇਸ ਵਾਰ ਵਿੱਚ 1.5 ਲੱਖ ਲੋਕ ਮਾਰੇ ਗਏ ਸਨ ਅਤੇ 10 ਲੱਖ ਤੋਂ ਜ਼ਿਆਦਾ ਲੋਕ ਲੈਬਨਾਨ ਛੱਡ ਕੇ ਜਾ ਚੁੱਕੇ ਸਨ। ਆਖਰ 1989 ਵਿੱਚ ਸਭ ਗਰੁੱਪਾਂ ਨੇ ਮਿਲ ਕੇ ਇੱਕ ਐਗਰੀਮੈਂਟ ਕੀਤਾ, ਜਿਸ ਨੂੰ ਤੈਫ ਐਗਰੀਮੈਂਟ ਕਿਹਾ ਜਾਂਦਾ ਹੈ। ਇਸ ਐਗਰੀਮੈਂਟ ਦੇ ਮੁਤਾਬਕ ਲੈਬਨਾਨ ਵਿੱਚ ਸ਼ਾਂਤੀ ਲਿਆਉਣ ਲਈ ਹਰ ਗਰੁੱਪ ਦੇ ਲੋਕਾਂ ਨੂੰ ਲੈਬਨਾਨ ਦੀ ਗਵਰਨਮੈਂਟ ਵਿੱਚ ਹਿੱਸਾ ਦਿੱਤਾ ਗਿਆ। ਲੈਬਨਾਨ ਦੀ ਬਦਕਿਸਮਤੀ ਇਹ ਹੋਈ ਕਿ ਜੋ ਲੋਕ ਪਿਛਲੇ 15 ਸਾਲਾਂ ਤੋਂ ਲੈਬਨਾਨ ਵਿੱਚ ਲਹੂ ਵਹਾ ਰਹੇ ਸਨ, ਉਹਨਾਂ ਦੇ ਹੱਥ ਵਿੱਚ ਹੀ ਸਾਰੀ ਪਾਵਰ ਅਤੇ ਕੰਟਰੋਲ ਦੇ ਦਿੱਤਾ ਗਿਆ। ਲੰਬੀ ਸਿਵਲ ਵਾਰ ਤੋਂ ਬਾਅਦ ਪਹਿਲੀ ਵਾਰ ਇੱਕ ਸਟੇਬਲ ਸਰਕਾਰ ਬਣੀ ਸੀ, ਜਿਸ ਕਾਰਨ ਲੈਬਨਾਨ ਦੇ ਆਮ ਲੋਕਾਂ ਨੂੰ ਇਸ ਤੋਂ ਬਹੁਤ ਉਮੀਦਾਂ ਸਨ। ਲੰਬੀ ਸਿਵਲ ਵਾਰ ਤੋਂ ਬਾਅਦ ਲੈਬਨਾਨ ਦੇ ਇਨਫਰਾਸਟ੍ਰਕਚਰ ਨੂੰ ਰੀਬਿਲਡ ਕਰਨ ਲਈ ਬਹੁਤ ਸਾਰੇ ਪੈਸੇ ਦੀ ਜ਼ਰੂਰਤ ਸੀ। ਇਸ ਪ੍ਰੋਬਲਮ ਦਾ ਹੱਲ ਕੱਢਣ ਲਈ ਸਾਰੇ ਗਰੁੱਪ ਤੇ ਰਾਜਨੇਤਾ ਇਕੱਠੇ ਹੋਏ ਤੇ ਉਹਨਾਂ ਨੇ ਇੱਕ ਪਲਾਨ ਬਣਾਇਆ। ਇਸ ਪਲਾਨ ਦਾ ਮਾਸਟਰਮਾਈਂਡ ਸੀ ਰਿਆਦ ਸਲਾਮੇ। ਇਹ ਉਹ ਆਦਮੀ ਸੀ ਜੋ ਹਿਊਮਨ ਹਿਸਟਰੀ ਦਾ ਸਭ ਤੋਂ ਵੱਡਾ ਫਾਈਨੈਂਸ਼ੀਅਲ ਫਰਾਡ ਕਰਨ ਵਾਲਾ ਸੀ। ਰਿਆਦ ਸਲਾਮੇ ਇੱਕ ਇਨਵੈਸਟਮੈਂਟ ਬੈਂਕਰ ਸੀ, ਜੋ ਅਮਰੀਕਾ ਦੀ ਬਹੁਤ ਵੱਡੀ ਫਰਮ ਮੈਰਿਲ ਲਿੰਚ ਦੇ ਵਿੱਚ ਐਜ਼ ਏ ਵਾਈਸ ਪ੍ਰੈਜ਼ੀਡੈਂਟ ਕੰਮ ਕਰ ਰਿਹਾ ਸੀ। 1993 ਵਿੱਚ ਲੈਬਨਾਨ ਦੇ PM ਨੇ ਰਿਆਦ ਨੂੰ ਲੈਬਨਾਨ ਦੇ ਸੈਂਟਰਲ ਬੈਂਕ ਦਾ ਗਵਰਨਰ ਲਗਾ ਦਿੱਤਾ। ਇੱਥੋਂ ਹੀ ਸ਼ੁਰੂ ਹੋਈ ਲੈਬਨਾਨ ਦੀ ਪਹਿਲਾਂ ਖੁਸ਼ਹਾਲੀ ਅਤੇ ਫਿਰ ਬਰਬਾਦੀ ਦੀ ਕਹਾਣੀ। ਰਿਆਦ ਨੂੰ ਲੈਬਨਾਨ ਲਿਆਉਣ ਦਾ ਬਸ ਇੱਕ ਹੀ ਮਕਸਦ ਸੀ ਕਿ ਉਹ ਲੈਬਨਾਨ ਦੀ ਗਵਰਨਮੈਂਟ ਲਈ ਬਹੁਤ ਸਾਰਾ ਪੈਸਾ ਅਰੇਂਜ ਕਰੇ। ਉਸ ਦਾ ਇੱਕ ਹੀ ਤਰੀਕਾ ਸੀ, ਉਹ ਤਰੀਕਾ ਸੀ ਫੌਰਨ ਲੋਨ ਦਾ। ਰਿਆਦ, ਜੋ ਕਿ ਇੱਕ ਬੈਂਕਰ ਸੀ, ਜਿਸ ਕਾਰਨ ਉਸ ਨੂੰ ਵਰਲਡ ਬੈਂਕ ਅਤੇ IMF ਤੋਂ ਲੋਨ ਲੈਣ ਦਾ ਐਕਸਪੀਰੀਅੰਸ ਸੀ, ਉਹ ਜਾਣਦਾ ਸੀ ਕਿ ਵਰਲਡ ਬੈਂਕ ਅਤੇ IMF ਫਾਈਨੈਂਸ਼ੀਅਲ ਸੰਸਥਾਵਾਂ ਤੋਂ ਲੋਨ ਲੈਣ ਲਈ ਲੈਬਨਾਨ ਦੀ ਫਾਈਨੈਂਸ਼ੀਅਲ ਸਿਚੁਏਸ਼ਨ ਨੂੰ ਸਟੇਬਲ ਦਿਖਾਉਣਾ ਬਹੁਤ ਜ਼ਰੂਰੀ ਹੈ। ਰਿਆਦ ਨੇ ਸਭ ਤੋਂ ਪਹਿਲਾਂ ਲੈਬਨਾਨੀ ਪਾਉਂਡ ਦਾ ਰੇਟ $1 ਦੇ ਬਦਲੇ 1500 ਲੈਬਨਾਨੀ ਪਾਉਂਡ ਫਿਕਸ ਕਰ ਦਿੱਤਾ। ਇਸ ਦਾ ਮਤਲਬ ਇਹ ਹੋਇਆ ਕਿ ਜੋ ਮਰਜ਼ੀ ਹੋ ਜਾਵੇ, ਲੈਬਨਾਨੀ ਗਵਰਨਮੈਂਟ $1 ਦੇ ਬਦਲੇ ਤੁਹਾਨੂੰ 1500 ਲੈਬਨਾਨੀ ਪਾਉਂਡ ਹੀ ਦੇਵੇਗੀ। ਕਿਸੇ ਦੇਸ਼ ਦੀ ਸਟੇਬਲ ਕਰੰਸੀ ਬਹੁਤ ਅਟਰੈਕਟਿਵ ਹੁੰਦੀ ਹੈ, ਕਿਉਂਕਿ ਉਸ ਦੇਸ਼ ਵਿੱਚ ਜਮ੍ਹਾਂ ਕਰਵਾਏ ਗਏ ਪੈਸੇ ਦੀ ਕੀਮਤ ਕਦੇ ਵੀ ਘਟ ਨਹੀਂ ਸਕਦੀ। ਇਸ ਚੀਜ਼ ਨੇ ਹੀ ਵਰਲਡ ਬੈਂਕ ਅਤੇ IMF ਨੂੰ ਕਨਵਿੰਸ ਕੀਤਾ ਕਿ ਉਹਨਾਂ ਨੇ ਲੈਬਨਾਨ ਨੂੰ ਲੋਨ ਅਤੇ ਏਡ ਦੇਣਾ ਸ਼ੁਰੂ ਕਰ ਦਿੱਤਾ। ਇਸ ਦੇ ਨਾਲ ਹੀ ਰਿਆਦ ਨੇ ਇੱਕ ਮਾਸਟਰ ਸਟ੍ਰੋਕ ਇਹ ਖੇਡਿਆ ਕਿ ਲੈਬਨਾਨ ਦੇ ਬੈਂਕਾਂ ਵਿੱਚ ਪੈਸਾ ਜਮ੍ਹਾਂ ਕਰਵਾਉਣ ਵਾਲਿਆਂ ਨੂੰ 8% ਇੰਟਰਸਟ ਰੇਟ ਦੇਣਾ ਸ਼ੁਰੂ ਕਰ ਦਿੱਤਾ। ਮਤਲਬ ਪੂਰੀ ਦੁਨੀਆ ਵਿੱਚੋਂ ਕੋਈ ਵੀ ਲੈਬਨਾਨ ਦੇ ਬੈਂਕਾਂ ਵਿੱਚ ਪੈਸਾ ਜਮ੍ਹਾਂ ਕਰਵਾਉਂਦਾ ਸੀ ਤਾਂ ਉਸ ਨੂੰ ਗਰੰਟਿਡ 8% ਇੰਟਰਸਟ ਰੇਟ ਮਿਲਦਾ ਸੀ। ਸਟੇਬਲ ਕਰੰਸੀ ਅਤੇ ਗਰੰਟਿਡ ਇੰਟਰਸਟ ਰੇਟ। ਹੁਣ ਪੂਰੀ ਦੁਨੀਆ ਤੋਂ ਲੈਬਨਾਨ ਵਿੱਚ ਪੈਸਾ ਆਉਣਾ ਸ਼ੁਰੂ ਹੋ ਗਿਆ ਹੈ। ਦੂਸਰੇ ਦੇਸ਼ਾਂ ਵਿੱਚ ਗਏ ਲੈਬਨਾਨੀ ਲੋਕਾਂ ਨੇ ਵੀ ਆਪਣੇ ਦੇਸ਼ ਵਿੱਚ ਅਕਾਊਂਟ ਖੁਲਵਾ ਕੇ ਡਾਲਰ ਤੇ ਯੂਰੋ ਲੈਬਨਾਨ ਭੇਜਣੇ ਸ਼ੁਰੂ ਕਰ ਦਿੱਤੇ। ਲੈਬਨਾਨ ਵਿੱਚ ਪੈਸੇ ਦਾ ਮੀਂਹ ਪੈਣ ਲੱਗਾ। ਟੂਰਿਜ਼ਮ ਵਧਾਉਣ ਲਈ ਸਰਕਾਰ ਨੇ ਇਹ ਪੈਸਾ ਇਨਫਰਾਸਟ੍ਰਕਚਰ ਬਿਲਡ ਕਰਨ ਲਈ ਖਰਚ ਕਰਨੇ ਸ਼ੁਰੂ ਕਰ ਦਿੱਤੇ। ਲੈਬਨਾਨ ਦੀ ਕੈਪੀਟਲ ਬੇਰੂਟ ਆਪਣੀ ਨਾਈਟ ਲਾਈਫ ਲਈ ਪੂਰੇ ਮਿਡਲ ਈਸਟ ਵਿੱਚ ਮਸ਼ਹੂਰ ਹੋ ਗਈ। ਪੂਰੀ ਦੁਨੀਆ ਤੋਂ ਹਰ ਸਾਲ ਲੱਖਾਂ ਟੂਰਿਸਟ ਲੈਬਨਾਨ ਪਹੁੰਚਣ ਲੱਗੇ। ਲੈਬਨਾਨ ਵਿੱਚ ਸਭ ਕੁਝ ਵਧੀਆ ਚੱਲ ਰਿਹਾ ਸੀ ਕਿ 2011 ਵਿੱਚ ਅਰਬ ਸਪਰਿੰਗ ਸ਼ੁਰੂ ਹੋ ਗਏ, ਜਿਸ ਕਾਰਨ ਲੈਬਨਾਨ ਨੂੰ ਮਿਲਣ ਵਾਲੀ ਏਡ ਅਰਬ ਦੇਸ਼ਾਂ ਨੂੰ ਜਾਣ ਲੱਗੀ। ਇਸ ਦੇ ਨਾਲ ਹੀ ਸੀਰੀਆ ਵਿੱਚ ਸਿਵਲ ਵਾਰ ਸ਼ੁਰੂ ਹੋ ਗਈ ਅਤੇ 15 ਲੱਖ ਸੀਰੀਆਈ ਰਿਫਿਊਜੀ
ਲੈਬਨਾਨ ਵਿੱਚ ਆ ਗਏ, ਜਿਸ ਨਾਲ ਲੈਬਨਾਨ ਦੀ ਇਕਨੋਮੀ ਉੱਤੇ ਬਹੁਤ ਵੱਡਾ ਬੋਝ ਪੈ ਗਿਆ। ਰਿਆਦ ਦੀ ਬਣਾਈ ਹੋਈ ਸਕੀਮ ਅੰਦਰ ਥ੍ਰੈਡ ਹੋਣ ਕਾਰਨ ਇਨਵੈਸਟਰ ਲੈਬਨਾਨ ਵਿੱਚ ਪੈਸਾ ਭੇਜਣ ਤੋਂ ਡਰਨ ਲੱਗੇ। ਇਸ ਦਾ ਤੋੜ ਕਰਨ ਲਈ ਰਿਆਦ ਨੇ ਜੋ ਕੀਤਾ ਉਹ ਪੂਰੀ ਬੈਂਕਿੰਗ ਹਿਸਟਰੀ ਵਿੱਚ ਕਦੇ ਨਹੀਂ ਹੋਇਆ ਸੀ। ਰਿਆਦ ਨੇ ਇੱਕ ਸਕੀਮ ਸ਼ੁਰੂ ਕੀਤੀ ਕਿ ਗਵਰਨਮੈਂਟ ਟ੍ਰੈਜ਼ਰੀ ਖਰੀਦਣ ਵਾਲੇ ਲੋਕਲ ਬੈਂਕ ਨੂੰ 40% ਅਤੇ ਬੈਂਕ ਵਿੱਚ ਪੈਸਾ ਰੱਖਣ ਵਾਲੇ ਲੋਕਾਂ ਨੂੰ 15% ਇੰਟਰਸਟ ਰੇਟ ਮਿਲੇਗਾ। ਟ੍ਰੈਜ਼ਰੀ ਨੂੰ ਇਸ ਤਰ੍ਹਾਂ ਸਮਝੋ ਕਿ ਜਿਸ ਤਰ੍ਹਾਂ ਤੁਸੀਂ ਗਵਰਨਮੈਂਟ ਨੂੰ ਲੋਨ ਦੇ ਰਹੇ ਹੋ ਤੇ ਉਹ ਲੋਨ ਉੱਤੇ ਗਵਰਨਮੈਂਟ ਤੁਹਾਨੂੰ ਸਾਲ ਦਾ 15% ਇੰਟਰਸਟ ਰੇਟ ਦੇਵੇਗੀ। ਵਿਸ਼ਵਾਸ ਕਰਨਾ ਮੁਸ਼ਕਿਲ ਹੋ ਰਿਹਾ ਹੈ, ਇੰਨਾ ਜ਼ਿਆਦਾ ਇੰਟਰਸਟ ਰੇਟ ਪੂਰੀ ਦੁਨੀਆ ਵਿੱਚ ਕਿਤੇ ਨਹੀਂ ਹੁੰਦਾ। ਦੁਨੀਆ ਦੀ ਨੰਬਰ 1 ਇਕਨੋਮੀ ਅਮਰੀਕਾ ਦੀ ਗਵਰਨਮੈਂਟ ਵੀ ਟ੍ਰੈਜ਼ਰੀ ਖਰੀਦਣ ਉੱਤੇ ਸੈਂਟਰਲ ਬੈਂਕ ਨੂੰ ਸਿਰਫ 5% ਰਿਟਰਨ ਰੇਟ ਦਿੰਦੀ ਹੈ। ਇਹਨਾਂ ਪ੍ਰੋਫਿਟ ਦੁਨੀਆ ਵਿੱਚ ਕਿਸੇ ਵੀ ਬਿਜ਼ਨਸ ਵਿੱਚ ਨਹੀਂ ਹੁੰਦਾ। ਨਤੀਜਾ ਇਹ ਹੋਇਆ ਕਿ ਲੈਬਨਾਨ ਦੇ ਲੋਕਾਂ ਨੇ ਆਪਣਾ ਸਭ ਕੁਝ ਵੇਚ ਕੇ, ਇੱਥੋਂ ਤੱਕ ਕਿ ਕਈਆਂ ਨੇ ਆਪਣਾ ਘਰ ਤੱਕ ਵੇਚ ਕੇ ਬੈਂਕਾਂ ਵਿੱਚ ਪੈਸਾ ਜਮ੍ਹਾਂ ਕਰਵਾਉਣਾ ਸ਼ੁਰੂ ਕਰ ਦਿੱਤਾ। ਲੋਕ ਆਪਣਾ ਪੈਸਾ ਲੋਕਲ ਬੈਂਕਾਂ ਵਿੱਚ ਜਮ੍ਹਾਂ ਕਰਵਾ ਰਹੇ ਸਨ ਅਤੇ ਉਹ ਲੋਕਲ ਬੈਂਕ ਉਹਨਾਂ ਪੈਸਿਆਂ ਦੇ ਬਦਲੇ ਸੈਂਟਰਲ ਬੈਂਕ ਤੋਂ ਟ੍ਰੈਜ਼ਰੀਜ਼ ਖਰੀਦ ਰਹੇ ਸਨ, ਜਿਸ ਦੇ ਬਦਲੇ ਬੈਂਕਾਂ ਨੂੰ 40% ਵਿਆਜ ਮਿਲ ਰਿਹਾ ਸੀ ਅਤੇ ਉਹੀ ਬੈਂਕ ਲੋਕਾਂ ਨੂੰ 15% ਵਿਆਜ ਦੇ ਰਹੇ ਸਨ। ਇੱਕ ਵਾਰ ਫਿਰ ਪੂਰੀ ਦੁਨੀਆ ਤੋਂ ਪੈਸਾ ਲੈਬਨਾਨ ਵਿੱਚ ਆਉਣ ਲੱਗਾ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਲੈਬਨਾਨ ਨੂੰ ਪੈਸਾ ਬਣਾਉਣ ਦਾ ਕੋਈ ਸੀਕ੍ਰੇਟ ਕੋਡ ਮਿਲ ਗਿਆ ਹੈ। ਇਹ ਸਕੀਮ ਕੁਝ ਸਾਲ ਤਾਂ ਜ਼ਬਰਦਸਤ ਚੱਲਦੀ ਰਹੀ, ਪਰ ਹਰ ਸਕੈਮ ਦੇ ਵਾਂਗ ਇਸ ਫਰਾਡ ਨੂੰ ਵੀ ਇੱਕ ਨਾ ਇੱਕ ਦਿਨ ਐਕਸਪੋਜ਼ ਹੋਣਾ ਹੀ ਸੀ। ਇਸ ਸਕੈਮ ਦੇ ਐਕਸਪੋਜ਼ ਹੋਣ ਦਾ ਟਾਈਮ ਆਇਆ 2019 ਵਿੱਚ, ਜਦੋਂ ਪਹਿਲੀ ਵਾਰ ਲੋਕਾਂ ਨੂੰ ਕੁਝ ਗੜਬੜ ਮਹਿਸੂਸ ਹੋਣ ਲੱਗੀ, ਕਿਉਂਕਿ ਹੁਣ ਤੱਕ ਲੋਕ ਆਪਣੇ ਅਕਾਊਂਟਾਂ ਵਿੱਚੋਂ ਪੈਸਾ ਨਹੀਂ ਕਢਵਾ ਰਹੇ ਸਨ। ਹਰ ਕਿਸੇ ਨੂੰ 15% ਵਿਆਜ ਚਾਹੀਦਾ ਸੀ। ਲੋਕਾਂ ਨੂੰ ਆਪਣੇ ਅਕਾਊਂਟ ਸਟੇਟਮੈਂਟ 'ਚ ਵੱਡੇ ਅਕਾਊਂਟ ਬੈਲੈਂਸ ਦਿਖਾਈ ਦੇ ਰਹੇ ਸਨ, ਪਰ ਜਦੋਂ ਕੋਈ ਆਪਣੇ ਪੈਸੇ ਕਢਵਾਉਣ ਜਾਂਦਾ ਤਾਂ ਬੈਂਕ ਵਾਲੇ ਉਸ ਨੂੰ ਇੱਧਰ ਉੱਧਰ ਘੁਮਾ ਕੇ ਵਾਪਸ ਭੇਜ ਦਿੰਦੇ। ਬੈਂਕਾਂ ਵੱਲੋਂ ਲੋਕਾਂ ਨੂੰ ਹੋਰ ਲਾਲਚ ਦਿੱਤਾ ਜਾਂਦਾ ਕਿ ਅਜੇ ਪੈਸੇ ਨਾ ਕਢਵਾਓ, ਇੰਟਰਸਟ ਹੋਰ ਵਧਣ ਵਾਲਾ ਹੈ। ਕਦੀ ਕਈ ਤਰ੍ਹਾਂ ਦੇ ਸਵਾਲ ਪੁੱਛੇ ਜਾਂਦੇ ਅਤੇ ਕਦੀ ਅਗਲੇ ਹਫ਼ਤੇ ਆਉਣ ਨੂੰ ਕਹਿ ਕੇ ਲੋਕਾਂ ਨੂੰ ਵਾਪਸ ਭੇਜ ਦਿੱਤਾ ਜਾਂਦਾ। ਲੋਕਾਂ ਨੇ ਬੈਂਕ ਵਿੱਚੋਂ ਆਪਣੇ ਪੈਸੇ ਨਾ ਮਿਲਣ ਦੇ ਐਕਸਪੀਰੀਅੰਸ ਸੋਸ਼ਲ ਮੀਡੀਆ ਤੇ ਸ਼ੇਅਰ ਕਰਨੇ ਸ਼ੁਰੂ ਕਰ ਦਿੱਤੇ, ਜਿਸ ਨਾਲ ਇੱਕਦਮ ਹੀ ਦੇਸ਼ ਵਿੱਚ ਪੈਨਿਕ ਫੈਲ ਗਿਆ। ਲੋਕ ਆਪਣਾ ਪੈਸਾ ਕਢਵਾਉਣ ਲਈ ਬੈਂਕਾਂ ਵੱਲ ਦੌੜੇ। ਬੈਂਕਾਂ ਦੇ ਬਾਹਰ ਲੰਮੀਆਂ ਲਾਈਨਾਂ ਲੱਗ ਗਈਆਂ। ਲੋਕ ਆਪਣੇ ਹੀ ਪੈਸੇ ਨਹੀਂ ਕਢਵਾ ਪਾ ਰਹੇ ਸਨ। ਬੈਂਕ ਕਿਸੇ ਦੇ ਵੀ ਬੈਲੈਂਸ ਦੇ 30% ਤੋਂ ਜ਼ਿਆਦਾ ਪੈਸੇ ਨਹੀਂ ਦੇ ਰਿਹਾ ਸੀ। ਲੋਕਾਂ ਵਿੱਚ ਡਰ ਤੇ ਗੁੱਸਾ ਵਧਣ ਲੱਗਾ। ਹੁਣ ਲੋਕਾਂ ਨੂੰ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਕਿ ਉਹਨਾਂ ਨਾਲ ਬਹੁਤ ਵੱਡਾ ਧੋਖਾ, ਬਹੁਤ ਵੱਡਾ ਫਰਾਡ ਹੋ ਚੁੱਕਾ ਹੈ। ਲੈਬਨਾਨ ਦੀ ਗਵਰਨਮੈਂਟ ਨੇ ਵੀ ਹੁਣ ਹੱਥ ਖੜੇ ਕਰ ਦਿੱਤੇ ਸਨ। ਇਸ ਪਰੇਸ਼ਾਨੀ ਵਿੱਚ ਹੀ ਗਵਰਨਮੈਂਟ ਨੇ ਅਕਤੂਬਰ 2019 ਵਿੱਚ ਲੈਬਨਾਨ ਵਿੱਚ ਸਭ ਤੋਂ ਜ਼ਿਆਦਾ ਵਰਤੇ ਜਾਣ ਵਾਲੀ ਸੋਸ਼ਲ ਮੀਡੀਆ ਐਪ WhatsApp ਨੂੰ ਬਲੌਕ ਕਰ ਦਿੱਤਾ। ਇਸ ਤੋਂ ਬਾਅਦ ਤਾਂ ਲੋਕਾਂ ਵਿੱਚ ਗੁੱਸੇ ਦਾ ਅੰਤ ਹੀ ਹੋ ਗਿਆ। ਹਰ ਪਾਸੇ ਪ੍ਰੋਟੈਸਟ ਸ਼ੁਰੂ ਹੋ ਗਏ। ਲੋਕਾਂ ਕੋਲ ਬੈਂਕਾਂ ਵਿੱਚ ਕਰੋੜਾਂ ਰੁਪਏ ਸਨ, ਪਰ ਉਹਨਾਂ ਦੀ ਜੇਬ ਵਿੱਚ ਇੱਕ ਫੂਟੀ ਕੌੜੀ ਨਹੀਂ ਸੀ। ਲੋਕ ਬੈਂਕਾਂ ਦੇ ਦਰਵਾਜ਼ੇ ਤੋੜ ਕੇ ਅੰਦਰ ਦਾਖਲ ਹੋ ਗਏ, ਪਰ ਉੱਥੇ ਤਾਂ ਪੈਸਾ ਹੈ ਹੀ ਨਹੀਂ ਸੀ। ਪੈਸਾ ਤਾਂ ਬਹੁਤ ਪਹਿਲਾਂ ਹੀ ਸਾਰਾ ਫਰਾਡ ਕਰਨ ਵਾਲੇ ਲੈਬਨਾਨ ਤੋਂ ਬਾਹਰ ਲੈ ਜਾ ਚੁੱਕੇ ਸਨ। ਸਿਰਫ 1 ਮਹੀਨੇ ਵਿੱਚ ਹੀ ਪੂਰੇ ਦੇਸ਼ ਦੀ ਇਕਨੋਮੀ ਟੋਟਲ ਕਲੈਪਸ ਕਰ ਗਈ। ਲੈਬਨਾਨੀ ਕਰੰਸੀ 6000% ਡਿੱਗ ਗਈ। ਜਿੱਥੇ $1 ਦੇ 1500 ਲੈਬਨਾਨੀ ਪਾਉਂਡ ਮਿਲਦੇ ਸਨ, ਹੁਣ ਉੱਥੇ $1 ਦੇ 1 ਲੱਖ ਲੈਬਨਾਨੀ ਪਾਉਂਡ ਮਿਲ ਰਹੇ ਸਨ। ਸਭ ਤੋਂ ਪਹਿਲਾਂ ਫੋਰਨ ਇਨਵੈਸਟਰ ਲੈਬਨਾਨ ਵਿੱਚੋਂ ਭੱਜ ਨਿਕਲੇ। ਹੁਣ ਹਾਲ ਇਹ ਹੋ ਗਿਆ ਕਿ ਸਰਕਾਰ ਕੋਲ ਕਿਸੇ ਗਵਰਨਮੈਂਟ ਸਰਵੈਂਟ ਨੂੰ ਸੈਲਰੀ ਦੇਣ ਲਈ ਕੋਈ ਪੈਸਾ ਨਹੀਂ ਸੀ। ਸਭ ਚੀਜ਼ਾਂ ਦੇ ਰੇਟ 1000% ਵੱਧ ਗਏ ਸਨ। ਲੋਕ ਆਪਣੇ ਘਰਾਂ ਦਾ ਸਮਾਨ ਲੈ ਕੇ ਸੜਕਾਂ ਉੱਤੇ ਫਿਰ ਰਹੇ ਸਨ ਕਿ ਕੋਈ ਉਹਨਾਂ ਨੂੰ ਖਰੀਦੇ ਅਤੇ ਉਹ ਉਹਨਾਂ ਪੈਸਿਆਂ ਤੋਂ ਕੁਝ ਖਾਣ ਨੂੰ ਲੈ ਸਕਣ। ਲੋਕਾਂ ਕੋਲ ਬੱਚਿਆਂ ਦੀ ਫੀਸ ਭਰਨ ਲਈ, ਬਿਜਲੀ ਦਾ ਬਿੱਲ ਦੇਣ ਲਈ ਪੈਸਾ ਨਹੀਂ ਸੀ। ਅੱਜ ਹਾਲਾਤ ਇਹ ਹੋ ਗਏ ਹਨ ਕਿ ਲੈਬਨਾਨ ਦੇ 30% ਲੋਕ 2 ਟਾਈਮ ਦੀ ਰੋਟੀ ਨੂੰ ਤਰਸ ਰਹੇ ਹਨ। ਟੀਚਰ, ਪੁਲਿਸ, ਪੋਸਟਮੈਨ, ਡਾਕਟਰ, ਹਰ ਸਰਕਾਰੀ ਡਿਪਾਰਟਮੈਂਟ ਦੇ ਲੋਕ ਸਟ੍ਰਾਈਕ ਤੇ ਹਨ। ਲੋਕ ਆਪਣੀ ਜਾਨ ਖਤਰੇ ਵਿੱਚ ਪਾ ਕੇ ਤੁਰਕੀ ਅਤੇ ਸਾਈਪ੍ਰਸ ਦੇ ਰਸਤੇ ਯੂਰਪ ਜਾਣ ਦੀ ਕੋਸ਼ਿਸ਼ ਕਰ ਰਹੇ ਹਨ। ਲੈਬਨਾਨ ਨੂੰ ਇਹਨਾਂ ਹਾਲਾਤਾਂ ਵਿੱਚ ਪਹੁੰਚਾਉਣ ਵਾਲੇ ਜ਼ਿੰਮੇਵਾਰ ਲੋਕ ਕਿੱਥੇ ਹਨ? ਉਹ ਅੱਜ ਵੀ ਮਿਲੀਅਨਸ ਆਫ ਡਾਲਰ ਦੇ ਨਾਲ ਐਸ਼ ਦੀ ਜ਼ਿੰਦਗੀ ਗੁਜ਼ਾਰ ਰਹੇ ਹਨ। ਇਹ ਸਾਰਾ ਫਰਾਡ ਕਰਨ ਵਾਲਿਆਂ ਵਿੱਚੋਂ ਇੱਕ ਵੀ ਫੜਿਆ ਨਹੀਂ ਗਿਆ ਅਤੇ ਇਸ ਸਾਰੀ ਸਕੀਮ ਦਾ ਮਾਸਟਰਮਾਈਂਡ ਰਿਆਦ ਸਲਾਮੇ ਅੱਜ ਵੀ ਪੂਰੇ ਪ੍ਰੋਟੋਕਾਲ ਅਤੇ ਸਿਕਿਉਰਿਟੀ ਦੇ ਨਾਲ ਲੈਬਨਾਨ ਵਿੱਚ ਹੀ ਹੈ। 2021 ਵਿੱਚ ਲੀਕ ਹੋਣ ਵਾਲੇ ਡਾਕੂਮੈਂਟ ਦੇ ਮੁਤਾਬਕ ਰਿਆਦ ਨੇ ਇਸ ਸਾਰੇ ਸਕੈਮ ਤੋਂ $300 ਮਿਲੀਅਨ ਕਮਾਏ ਹਨ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਪੈਸੇ ਆਫਸ਼ੋਰ ਬੈਂਕ ਅਕਾਊਂਟ ਵਿੱਚ ਰੱਖੇ ਗਏ ਹਨ। ਇਹ ਹਰ ਦੇਸ਼ ਦੇ ਹਾਲਾਤ ਹਨ। ਅਮੀਰ ਕਦੀ ਵੀ ਫੜਿਆ ਨਹੀਂ ਜਾਂਦਾ। ਕਾਨੂੰਨ ਦੀ ਚੱਕੀ ਵਿੱਚ ਗਰੀਬ ਅਤੇ ਕਮਜ਼ੋਰ ਹੀ ਪਿਸਦਾ ਹੈ। ਲੈਬਨਾਨ ਦੇ ਨਾਲ ਉਸਦੇ ਆਪਣੇ ਰਾਜਨੇਤਾ, ਸਰਕਾਰੀ ਅਫਸਰ, ਉਹਨਾਂ ਦੇ ਧਾਰਮਿਕ ਲੀਡਰ, ਇਹਨਾਂ ਸਾਰਿਆਂ ਨੇ ਧੋਖਾ ਕੀਤਾ ਹੈ। ਇਸ ਤਰ੍ਹਾਂ ਲੱਗ ਰਿਹਾ ਹੈ ਕਿ ਸਾਡੇ ਦੇਸ਼ ਵਿੱਚ ਵੀ ਇਹ ਕਹਾਣੀ ਦੁਹਰਾਈ ਜਾਣ ਵਾਲੀ ਹੈ,
ਕਿਉਂਕਿ ਸਾਡੇ ਦੇਸ਼ ਦੀ ਜਨਤਾ ਦੀਆਂ ਅੱਖਾਂ ਤੇ ਲੱਗਾ ਹੋਇਆ ਅੰਧ ਭਗਤੀ ਦਾ ਚਸ਼ਮਾ ਕਿਤੇ ਸਾਡੇ ਦੇਸ਼ ਨੂੰ ਵੀ ਲੈਬਨਾਨ ਵਾਲੇ ਹਾਲਾਤਾਂ ਵਿੱਚ ਲਿਆ ਕੇ ਖੜਾ ਨਾ ਕਰ ਦੇਵੇ। ਇਸ ਦੇ ਨਾਲ ਹੀ ਲੋੜ ਹੈ ਸਾਡੇ ਦੇਸ਼ ਦੀ ਯੰਗ ਜਨਰੇਸ਼ਨ ਨੂੰ ਕਰਪਸ਼ਨ ਦੇ ਖਿਲਾਫ ਐਜੂਕੇਟਡ ਕਰਨ ਦੀ। ਕਰਪਸ਼ਨ ਕਰਨਾ ਅਤੇ ਕਰਨ ਦੇਣਾ ਦੇਸ਼ ਲਈ ਡੈਥ ਵਾਰੰਟ ਸਾਬਤ ਹੋ ਸਕਦਾ ਹੈ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਕਿਉਂਕਿ ਇਹ ਤੁਹਾਡੇ ਲਈ ਛੋਟੀ ਜਿਹੀ ਚੀਜ਼ ਹੈ ਪਰ ਇਸ ਨਾਲ ਸਾਨੂੰ ਬਹੁਤ ਮੋਟੀਵੇਸ਼ਨ ਮਿਲਦੀ ਹੈ। ਵੀਡੀਓ ਦੇਖਣ ਲਈ ਥੈਂਕ ਯੂ ਵੈਰੀ ਮਚ।